ਸਿੱਪੀ ਭਾਅ ਜੀ ਕਿਹੜਾ ਰੋਲ ਬਣਾ ਰਹੇ ਹੋ ਤੇ ਕੀ ਖਾਸ ਹੈ ਇਹਦੇ ਵਿੱਚ ਥੋੜਾ ਦੱਸੋ। ਇਹ ਡਬਲ ਐਗ ਡਬਲ ਚਿਕਨ ਹੈ ਜੀ। ਡਬਲ ਐਗ ਡਬਲ ਚਿਕਨ, ਸੋ ਦੋ ਅੰਡਿਆਂ ਦਾ ਥੱਲੇ ਬੇਸ ਹੈ ਤੇ ਤਾਜ਼ਾ ਬਣਿਆ ਹੋਇਆ ਤਾਜ਼ੀ ਰੋਟੀ ਹੈ ਨੀਚੇ, ਤਾਜ਼ੀ ਰੋਟੀ, ਤਾਜ਼ਾ ਦੋ ਐਗ ਦਾ ਬੇਸ ਤੇ ਚਿਕਨ ਭਾਅ ਜੀ ਇਹ ਸਟੀਮਡ ਹੈ। ਹਾਂਜੀ ਬੋਇਲ ਕਰਕੇ, ਬੋਇਲ ਕਰਕੇ ਕੋਈ ਫਰਾਈਡ ਵਗੈਰਾ ਨਹੀਂ ਰਾਈ ਫਰਾਈਡ। ਸੋ ਇਹ ਥੱਲੇ ਚਟਨੀ ਲਾਈਏ, ਚਿੱਲੀ ਚਿੱਲੀ ਸੌਸ, ਸ਼ੇਜ਼ਵਾਨ ਸੌਸ, ਸ਼ੇਜ਼ਵਾਨ ਸੌਸ, ਕਿਆ ਹੋਮਮੇਡ। ਸੋ ਇਹਦਾ ਪ੍ਰਾਈਸ ਹੈ 14 ਸਮਥਿੰਗ। ਹਾਂਜੀ 14 14। ਇਹ ਜ਼ਿਆਦਾ ਚੱਲਦੇ ਨੇ? ਹਾਂਜੀ ਇਹ ਵੀ ਬਹੁਤ ਚੱਲਦੇ। ਨਾਨ ਵੈਜੀਟੇਰੀਅਨਸ ਲਈ ਇਹ ਕਾਫੀ ਵਧੀਆ ਆਪਸ਼ਨ ਹੈ ਤੇ ਵੈਜੀਟੇਰੀਅਨ ਵਾਲੇ ਪਨੀਰ ਟੇਸਟ ਕਰਦੇ, ਪਨੀਰ ਟੇਸਟ ਕਰਦੇ। ਹੋਰ ਕੀ ਆਪਸ਼ਨ ਹੈ ਇਹਦੇ ਵਿੱਚ? ਡਬਲ ਐਗ ਡਬਲ ਚਿਕਨ ਕਰਾ ਸਕਦੇ, ਡਬਲ ਐਗ ਸਿੰਗਲ ਚਿਕਨ, ਸਿੰਗਲ ਐਗ ਸਿੰਗਲ ਚਿਕਨ। ਇਹ ਤਾਂ ਠੀਕ ਹੈ, ਹੋਰ ਵੱਖਰਾ ਕੀ ਹੈ? ਐਗ ਅਨੀਅਨ ਰੋਲ ਆ। ਐਗ ਅਨੀਅਨ ਮਤਲਬ ਉੱਤੇ ਚਿਕਨ ਨਹੀਂ ਪਏਗਾ? ਇਦਾਂ ਨਹੀਂ, ਉਹਦੇ ਵਿੱਚ ਦੋ ਆਂਡੇ ਹੁੰਦੇ ਆ, ਅਨੀਅਨਸ ਹੁੰਦੇ ਆ, ਉਹ ਮਤਲਬ ਕਿ ਸਿੰਪਲ ਜਿਹਨੇ ਖਾਣਾ ਐਗ ਨਹੀਂ ਖਾਂਦਾ। ਹਾਂ ਹਾਂ, ਤੇ ਉਹ ਐਗ ਇਸ ਤਰ੍ਹਾਂ ਖਾ ਲੈਂਦਾ। ਠੀਕ ਹੈ, ਹੋਰ ਕੁਝ? ਹੋਰ ਕੁਝ ਬਸ ਇਹਦੇ ਵਿੱਚ ਆਪਣੇ ਕੋਲ ਦੋ ਹੀ ਆ, ਆਪਾਂ ਫਲੇਵਰ ਨਹੀਂ ਐਡ ਕਰਦੇ ਵਿੱਚ ਇਹਨਾਂ ਦੇ। ਓਕੇ, ਹਾਂਜੀ। ਫਿਸ਼ ਪਕੌੜਾ ਚੱਲ ਰਿਹਾ? ਫਿਸ਼ ਪਕੌੜਾ ਇੱਕ ਵਾਰੀ ਗਰਮੀਆਂ 'ਚ ਰੋਕਤਾ ਜੀ, ਗਰਮੀ 'ਚ ਘੱਟ ਲੱਗਦਾ ਹੈਗਾ। ਠੀਕ ਹੈ, ਇਸ ਕਰਕੇ। ਤੇ ਸੈਂਡਵਿਚ ਨੂੰ ਕਿਤੋਂ ਜੀ? ਸੈਂਡਵਿਚ ਹੈਗੇ ਹਾਂ ਜੀ, ਸੈਂਡਵਿਚ। ਕਿਹੜਾ? ਇਹੀ ਪਨੀਰ ਸੈਂਡਵਿਚ ਜਾਂ ਚਿਕਨ ਸੈਂਡਵਿਚ? ਚਿਕਨ ਸੈਂਡਵਿਚ ਨਹੀਂ, ਪਨੀਰ ਸੈਂਡਵਿਚ। ਪਨੀਰ ਸੈਂਡਵਿਚ, ਠੀਕ ਹੈ। ਚਾਟ ਪਾਪੜੀ ਹੋ ਗਈ, ਵੈਜ ਪਕੌੜੇ ਹੋ ਗਏ, ਤੇ ਜੂਸ ਵਗੈਰਾ ਵਿੱਚ ਹੁਣ ਗਰਮੀਆਂ 'ਚ ਮੈਂਗੋ ਸ਼ੇਕ, ਬਨਾਨਾ ਸ਼ੇਕ ਹੋ ਗਿਆ, ਫਰੂਟ ਪੰਚ ਹੋ ਗਿਆ ਜੀ। ਕਿਆ? ਉਸ ਤੋਂ ਇਲਾਵਾ ਆਪਣੇ ਚਾਹ ਹੋ ਗਈ, ਉਸ ਵਿੱਚ ਕੋਕ, ਕੋਕ, ਕੋਕ ਹੋ ਗਿਆ। ਮੇਓ ਪਾਉਂਦੇ ਤੁਸੀਂ? ਮੇਓ ਨਹੀਂ ਪਾਉਂਦੇ ਰੋਲਸ ਵਿੱਚ, ਜੇ ਤੁਸੀਂ ਤਵੇ ਐਡ ਆਨ ਕਰੋ ਫਿਰ ਪਾ ਦਿੰਦੇ ਮੇਓ ਔਨ ਚੋਇਸ।